ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਪੋ ਆਪਣੇ ਚੁਣਾਵ ਪ੍ਰਚਾਰ ਕਰਨ ਵਿੱਚ ਲੱਗੇ ਹੋਏ ਹਨ। ਇਸੇ ਤਹਿਤ ਹਲਕਾ ਘਨੌਰ ਦੀ ਵਿਧਾਇਕਾ ਅਤੇ ਮੌਜੂਦਾ ਉਮੀਦਵਾਰ ਬੀਬੀ ਹਰਪ੍ਰੀਤ ਕੌਰ ਮਖਮੈਲਪੁਰ ਨੇ ਆਪਣੇ ਇਲਾਕੇ ਦੇ ਵਿੱਚ ਪੈਂਦੇ ਪਿੰਡ ਥੂਹਾ ਅਤੇ ਨਿਪਰਾਂ ਵਿਖੇ ਚੋਣ ਪ੍ਰਚਾਰ ਕੀਤਾ। ਇਹ ਪਿੰਡ ਥੂਹਾ ਵਿਖੇ ਲੋਕਾਂ ਨੇ ਬੀਬੀ ਮਖਮੈਲਪੁਰ ਨੂੰ ਆਪਣੀਆਂ ਸਮੱਸਿਆਵਾਂ ਸੁਣਾਈਆਂ। ਤੁਹਾਡੀਆਂ ਗਲੀਆਂ ਨਾਲੀਆਂ ਬਣਾਈਆਂ, ਹੋਰ ਕੰਮ ਕੀਤੇ, ਸੜਕਾਂ ਰਿਪੇਅਰ ਕੀਤੀਆਂ ਜਿਹੜੀਆਂ 50 ਸਾਲ ਤੋਂ ਟੁੱਟੀਆਂ ਪਈਆਂ ਸੀ, ਕਿਸੇ ਨੇ ਸਾਰ ਨਹੀਂ ਸੀ ਲਈ। ਔਰ ਅੱਜ ਤੁਹਾਡੇ ਕੋਲ ਇੱਕ ਵੋਟ ਹੈ ਜਿਹੜੀ ਤੱਕੜੀ ਚੋਣ ਨਿਸ਼ਾਨ 'ਤੇ ਵੋਟਾਂ ਪਾ ਕੇ ਆਪਾਂ ਦੁਬਾਰਾ ਸਰਕਾਰ ਬਣਾਈਏ। ਜੇ ਕਿਤੇ ਭੁੱਲ ਭੁਲੇਖੇ ਆਪਾਂ ਦੂਜੀ ਸਰਕਾਰ ਬਣਾ ਲਈ ਤਾਂ ਬਾਬਾ ਜੀ ਆ 5 ਮਹੀਨੇ ਤੱਕ ਜਮੇ ਬੰਦ ਹੋ ਜਾਣੀ ਹੈ ਪੈਨਸ਼ਨ। ਅਸੀਂ ਵੋਟ ਨਹੀਂ ਪਾਈ ਤਾਂ ਸਾਡਾ ਅੱਜ ਆਹ ਹਾਲ ਹੋ ਰਿਹਾ। ਆਟਾ ਦਾਲ ਦੀ ਸਕੀਮ ਸ਼ੁਰੂ ਕੀਤੀ ਸਰਦਾਰ ਪਟੇਲ, ਦੂਸਰੀ ਪਾਰਟੀ ਦਾ ਬੰਦਾ ਹੋ ਗਿਆ। ਸ਼ਗਨ ਸਕੀਮ ਬਾਬਾ ਜੀ ਬਹੁਤ ਘੱਟ ਬਾਤ, ਤੁਸੀਂ ਬੈਠੇ ਹੋ, ਬਹੁਤ ਵਧੀਆ ਗੱਲ ਹੈ, ਬੈਠੇ ਰਹੋ। ਸ਼ਗਨ ਸਕੀਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ, ਉਹਨਾਂ ਦਾ ਮਾਫ ਕੀਤਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ। ਜੇ ਤੁਹਾਡੇ ਪਿੰਡਾਂ ਦੇ ਵਿਕਾਸ ਕਰਾਏ, ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ ਕਿ ਆਪਾਂ ਨੂੰ ਸੋਚਣਾ ਚਾਹੀਦਾ ਕਿ 50 ਸਾਲ ਉਹਦੇ ਵਿੱਚ ਇਹਨਾਂ ਨੇ ਬਲੈਟਰ ਪਾਇਆ ਸੀ ਬੇਟੇ ਦਾ। ਚਾਹੇ ਠੀਕ ਹੈ ਜੀ, ਤੁਸੀਂ ਪ੍ਰੈਸ ਵਾਲੇ ਹੋ, ਫਿਰ ਆਹ ਕੰਮ ਨਹੀਂ ਕਰਦੇ, ਉਹਦਾ ਆਪਸ ਦੀ ਆਪਣੇ ਵਿਚਾਰ ਕਰ ਲੈਣ, ਵਿਚਾਰ ਮਾੜੀ ਗੱਲ ਕਰ ਰਹੇ ਨੇ। ਵੀਰ ਭਾਈ ਨਾਲ ਤਾਂ ਕਹੀ ਜਾਣਾ, ਜਨ ਬਾਈ ਨੂੰ ਮੇਰਾ ਬਜ਼ੁਰਗ ਹੈ ਸਾਡਾ, ਤੋਂ ਨਾ ਕਰੂੰ ਜੀ ਆਹ ਕੰਮ। ਫਿਰ ਗੱਲ ਕੀ ਕਹਿਣਾ ਚਾਹੂੰਗੀ, ਜਿਹੜਾ ਚੋਣ ਪ੍ਰਚਾਰ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਹੈ ਜੀ? ਸਾਡੇ ਹਲਕਾ ਘਨੌਰ ਦੇ ਵਿੱਚ ਬਹੁਤ ਵਧੀਆ ਸਾਡਾ ਚੋਣ ਪ੍ਰਚਾਰ ਚੱਲ ਰਿਹਾ। ਕਈ ਦਿਨਾਂ ਤੋਂ ਤਕਰੀਬਨ 10-10 ਪਿੰਡਾਂ ਵਿੱਚ ਜਾ ਰਹੇ ਹਾਂ, ਜਿਹੜਾ ਕਿ ਸਾਡੇ ਵਿਕਾਸ ਕਾਰਜ ਕਰਾਏ ਹੋਏ ਨੇ, ਉਹਨਾਂ ਨੂੰ ਦੇਖਦੇ ਹੋਏ ਸਾਰੇ ਲੋਕ ਤਕਰੀਬਨ ਇਹ ਗੱਲ ਕਹਿ ਰਹੇ ਨੇ ਕਿ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਵਾਂਗੇ, ਕਿਉਂਕਿ ਇੱਕ ਕੰਮ ਕੀਤੇ ਹੋਏ ਨੇ, ਇੱਕਾਂ ਨੇ ਆ ਕੇ ਹਜੇ ਲਾਰੇ ਲਾਉਣੇ ਨੇ, ਪਰ ਉਹ ਜਿਹੜੇ ਝੂਠੇ ਫਾਰਮ ਭਰਦੇ ਨੇ, ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਪਤਾ ਹੈ ਕਿ ਜੇ ਫਾਰਮ ਭਰਨ ਨਾਲ ਅਸੀਂ ਸਾਡੇ ਕਰਜ਼ੇ ਮਾਫ਼ ਹੋ ਜਾਣਗੇ ਜਾਂ ਸਾਡੀਆਂ ਪੈਨਸ਼ਨਾਂ ਲੱਗ ਜਾਣਗੀਆਂ ਜਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਜਾਣਗੀਆਂ, ਇਹ ਹੋਣਾ ਤਾਂ ਬਹੁਤ ਔਖਾ ਹੈ। ਪਰ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਹੈ, ਜੇ ਮਦਨ ਲਾਲ ਜਲਾਲਪੁਰ ਇਹ ਕਹਿੰਦਾ ਕਿ ਮੈਂ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਦਊਂ, ਉਹਦਾ ਬੇਟਾ ਤਾਂ ਆਪ ਬੇਰੁਜ਼ਗਾਰ, ਫਿਰ ਤਾਂ ਉਹ ਕਿੱਥੋਂ ਦੇਊਗਾ ਸਾਨੂੰ ਨੌਕਰੀ? ਸੋ ਸਾਰਿਆਂ ਦਾ ਬਹੁਤ ਧੰਨਵਾਦ। ਬੀਬੀ ਜੀ, ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ ਆਏ ਨੇ ਕਿ ਇੱਕ ਧਰਮ ਔਰ ਜਾਤ ਦੇ ਨਾਮ 'ਤੇ ਵੋਟ ਨਹੀਂ ਮੰਗਣਾ, ਕਈ ਲੋਕ ਮੰਗ ਰਹੇ ਨੇ, ਤੁਸੀਂ ਉਹਦੇ ਬਾਰੇ ਕੀ ਕਹਿੰਦੇ ਹੋ? ਨਹੀਂ, ਅਸੀਂ ਧਰਮ ਪ੍ਰਚਾਰ ਦੇ ਨੇ, ਅਸੀਂ ਆਪਣੇ ਵਿਕਾਸ ਕਾਰਜਾਂ 'ਤੇ ਮੰਗ ਰਹੇ। ਕਈ ਹੋਰ ਕੈਂਡੀਡੇਟਸ ਹੈਗੇ ਨੇ ਜਿਹੜੇ ਧਰਮ, ਲੋਕਾਂ ਦਾ ਸਾਨੂੰ ਕੀ ਪਤਾ ਜੀ ਕੀ ਕਰਦੇ ਨੇ, ਉਹ ਕਿਹੜਾ ਸਾਨੂੰ ਪੁੱਛ ਕੇ ਕਰਦੇ ਨੇ ਵੀ ਕੀ ਕਰਨਾ, ਪਰ ਅਸੀਂ ਆਪਣੇ ਕੀਤੇ ਕੰਮਾਂ 'ਤੇ ਵਿਕਾਸ ਕਾਰਜ 'ਤੇ ਵੋਟ ਮੰਗਾਂਗੇ।